ਮਜ਼ਾਕ ਕਰ ਰਹੇ ਕੁੰਜਾਲੀ ਸਾਡੇ ਵੱਡੇ ਭਰਾ ਨੇ ਇਹਨਾਂ ਨੂੰ ਕੁੱਟ ਕੇ ਅਸੀਂ ਕਿੱਥੇ ਜਾਣਾ ਇੱਜ਼ਤ ਪੂਰੀ ਕਰਦੇ ਹਾਂ ਗੱਲ ਵੱਖਰੀ ਅਸੀਂ ਪਹਿਲੇ ਬੇਇੱਜ਼ਤੀ ਕਰਦੇ ਬੰਦੇ ਘਟਾ ਕਰਦੇ ਆ ਦੇਖ ਲਓ ਵੀ ਸਾਡੇ ਬੰਦਿਆਂ ਦੀ ਕਲਾਕਾਰੀ ਸਾਨੂੰ ਅੰਦਰ ਲੋਕ ਕਰਕੇ ਚਲ ਗਏ ਖੋਲ ਯਾਰ ਲੋਕ ਖੋਲ ਇਹ ਤੋਂ ਪਹਿਲੇ ਕਿ ਮੈਨੂੰ ਛੱਡ ਕੇ ਨਿਕਲਿਆ ਆਓ ਚੱਲੀਏ ਸ਼ਰਮਾ ਜੀ ਵੀ ਆਉਣ ਵਾਲੇ ਨੇ ਪਰੌਂਠੇ ਵੀ ਖਾਣੇ ਆ ਹਾਂਜੀ ਦੋਸਤੋ ਨਮਸਕਾਰ ਕੀ ਹਾਲ ਚਾਲ ਤੋ ਕਾਫੀ ਦਿਨਾਂ ਦੇ ਬਾਅਦ ਕਿਸੇ ਪਰਸਨਲ ਰੀਜ਼ਨ ਕਰਕੇ ਜਿਹੜਾ ਤੁਹਾਡੇ ਰੂਬਰੂ ਨਹੀਂ ਹੋ ਪਾਏ ਅੱਜ ਫਿਰ ਤੋਂ ਇੱਕ ਨਵਾਂ ਵਲੋਗ ਅਤੇ ਇੱਕ ਨਵੀਂ ਜਰਨੀ ਲੈ ਕੇ ਤੁਹਾਡੇ ਸਾਹਮਣੇ ਹਾਜ਼ਰ ਹੋਇਆ ਤੁਹਾਡਾ ਦੋਸਤ ਕੀਮਤੀ ਕੇਸਰ ਅਤੇ ਮੇਰੇ ਨਾਲ ਨੇ ਮੇਰੇ ਮਿੱਤਰ ਬਲਵੰਤ ਭਾਅ ਜੀ ਸਾਡੇ ਵੱਡੇ ਭਾਅ ਜੀ ਪਵਨ ਕਵੰਜਾ ਜੀ ਸਾਹਮਣੇ ਆ ਯਾਰ ਲਿਆ ਆਪਣੇ ਹੁਸਨ ਦਾ ਨਜ਼ਾਰਾ ਦੇ ਸਾਹਮਣੇ ਜੱਸੀ ਭਾਅ ਜੀ ਲੰਮਾ ਪਿੰਡ ਚੌਂਕ ਵਾਲੇ ਅਤੇ ਕੱਲੂ ਕਵਰਿੰਗ काफ़ी दिन जिहड़ा तुहाडे तो दूर रहने का कारण सी वो अगे थोड़ा जिहा वीडियो दे विच जिक्र जरूर करांगा उहदा ते अज असीं जा रहे हां महामाई चिंतपुरनी दे दरबार एज यूजुअल असीं हर महीने कोई ना कोई मंगलवार ऐसा हुंदा है जदों महामाई सानू दरबार ते बुलाउंदी है ते असीं जांदे हां तो अज सोचिया कि हुण दुबारा तो जिहड़ा वीडियो दा दौर एक शुरू करना है वह महामाई के दरबार से आशीर्वाद लैके शुरू किया जाए तो अज का सफ़र असी शुरू कर रहे हैं सवेर के 11 बजे है तो असी तकरीबन जरा हुशियारपुर क्रॉस कर ही लिया तो रस्ते के चलते चलते थोड़े गल करते हैं तो आओ चलिए हूँ महामाई चिंतपुरनी के दरबार करियो जी मेरा डाउन करो जरा गोलियां लेइए ਕਿਹੜੀ ਲੈਣੀ ਜੀ ਸੰਤਰੇ ਵਾਲੀ ਸੰਤਰੇ ਵਾਲੀ ਇੱਕ ਖੱਟੀ ਉਹ ਕੋਈ ਨਹੀਂ ਲਿਆਓ ਭਾਜੀ ਦੇ ਦਿਓ ਯਾਰ ਇੱਕ ਪੈਕਟ ਇੱਕ ਇੱਕ ਲੰਨਾ ਮਕਾਉਣ ਨਹੀਂ ਆਹ ਵਾਲੀ ਕਾਲੀ 20 ਰੁਪਏ ਦੇ ਦੇ ਜਿੰਨੇ ਪੈਕਟ ਦੇਣੇ 20 ਰੁਪਏ ਦੀ ਜੋ ਤੇਰੀ ਸ਼ਰਧਾ ਵਿੱਚ ਹੁੰਦਾ 20 ਤੋੜ ਦੇ ਯਾਰ ਆ ਗਿਆ ਦੋ ਬਹੁਤ ਆ ਦੋ ਪੈਕਟ ਲੈ ਲੈ 20 ਰੁਪਏ ਤੇਰੀ ਸ਼ਰਧਾ ਯਾਰ ਪਰ ਚੱਲ ਗਏ ਆਓ ਚਲ ਬੁੱਝ ਜਾਂਦੇ ਪਰ ਗੋਲ ਯਾਰ ਪੈ ਗਿਆ 20 ਜਿੰਨੇ ਪੈਕਟ ਯਾਰ ਸਾਰੇ ਤਮਾਸ਼ਾ ਹੀ ਹੈ ਹੈ ਪੰਜਾਬ ਨਾਲੋਂ ਸਸਤਾ ਟੂਲ ਨਹੀਂ ਪੰਜਾਬ ਤੇ ਸਾਰੇ ਨਹੀਂ ਬੰਦੇ ਸੁਣੋ ਸਾਰੇ ਸਿਰਫ ਉਧਰ ਸੰਗਰੂਰ ਸਾਈਡ ਬੰਦੇ ਅੱਜ ਕੱਲ੍ਹ ਲਿਸਟ ਦਾ ਪੂਰੀ ਵੀਡੀਓ ਇਧਰੋਂ ਕੱਢੋ ਨਹੀਂ ਨਹੀਂ ਸ਼ਰਮਾ ਨਹੀਂ ਆਣਾ ਆਦੂ ਸ਼ਰਮਾ ਨਹੀਂ ਆਣਾ ਉਹ ਪਰ ਰੋਡ ਅਲਟੀਮੇਟ ਹੈ ਯਾਰ ਆਪਾਂ ਆਏ ਪਿਛਲੀ ਵਾਰੀ ਨਹੀਂ ਭਾਜੀ ਜ਼ਬਰਦਸਤ ਰਸਤਾ ਜੀ ਨਹੀਂ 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 ਹਾਂਜੀ ਤੋ ਦੋਸਤੋ ਗੱਡੀ ਸਾਡੀ ਪਾਰੀ ਹੁਣ ਤੇਲ एक वहम है लोगों के मन के पंजाब तो सस्ता तेल है हिमाचल के पर सेम सेम ही है इन्ना फर्क नहीं है तो साड़ी भी शुरू तो आदत ही है भी असं जो तेल पाने तो हिमाचल आके पाने तो इतने रुकी दा चाह कॉफ़ी पीने ली पर अज नहीं अज शर्मा जी को जाना परौंठे खाने हैं तो जिदा मैं पिछे गल कर रहा दस दें कि जोड़ा गैप 10-15-20 दिन का पै गया कोई व्लॉग नहीं मैं शूट कर पाया तो वह कारण सी पिछलियां जिहड़ियां वीडियो से वो दो चार लोगों ने कमेंट भी किया मेरे दोस्तों ने भी मैंने कहा कि यार थोड़ा जहा ना ओवरवेट हो रहा काम पेट वधदा जा रहा तो थोड़ा जहा इस चीज़ को बैलेंस करो तो मैं भी यही सोचा सी भी थोड़ा वेट लॉस करिए अजकल रेगुलर जिम भी जा रहा सैर भी हो रही है थोड़ा डाइट पर भी कंट्रोल कर लिया तो यही सोचा सी भी थोड़े दिन ब्रेक लैके उस तो बाद फिर रेगुलर होने तो हुण रेगुलर व्लॉग रोज़ आया करेंगे डे बाय डे शूट करांगे तो तुहाडे रूबरू होंदे रहांगे दोस्तों तो गड्डी च तेल पै गया इस तों पहले कि मैनूं छड्ड के निकला जाए आओ चलिए शर्मा जी भी आने वाले ने परौंठे भी खाने हैं देख लो भी साडे बंदिया दी कलाकारी सानूं अंदर लोक करके चल गए खोल यार लोक खोल हुण तक नहीं खुलिया खुला यार हाँ हुण खुलिया चलो इन्ना कु मजाक जाया जा तो पहुंच गया जी शर्मा शर्मा ढाबा
तवा ही तवा ही लगना जी, तवे आले परौंठे। तो फोन दूसरा शायद मैं भूल गया भाजी, लोग खोलियो जरा, फोन दूसरा रह गया यार बिच। नहीं हाँ बैग च, बैग च पाया, चलो पैसे भी बिच ही रह गए दोस्तों। चलो जी आ जाओ बैठो विराजमान। वो चल गया अपना जरा बस उपर छालम कर, आप बैठी अपनी सीट से। हाँ देखो जी सारे साडे भरा जिहड़े अपने घर दीआं कलाकारियां दिखा रहे, जसी भाजी घर भी इदां ताप करदे हो? बिल्कुल भाजी है ना, इदां ही इदां ही इदां ही इदां ही। जसी भाजी भाभी नूं कहिंदा रस उठ जा, मैं साफ कर दिंदा। जसी भाजी दस रहे वी घर बर्तन किदां साफ हुंदे ने। इत्थे तां जनाब टेबल तों सर्वे कर रहे हैं, घर तां टेबल नूं कोई कोई लैणा पैंदा। हाँ करना पैंदा जी, करना पैंदा। इधर लेने का सौदी यार, तीन पत्ती खेडन लग गए। वो पहाड़ी आया कहने भाई मैं भी एक धड़ना बह गया, वो डीएसपी का मान हों बह गया यार तू की साढ़े मोहरे कोई तो सब कड्डूगे, मतलब लम्बे पैर कुड़ दे, फिर डीएसपी साहब परचा कर दे, बाद पिंड कटे धर्मशाला सामने गल सरदार मुंडे तो गोलियां पायो खंडे बनाए। फाइनली पहुँच गए जी असी महामाई चिंतपुरनी के दरबार, पिछले रस्ते तो जिदा असी हमेशा की तरह आने, पौड़ियाँ तो 20-25 ने पर साह पूरा चढ़ा। वैसे भी हूँ थोड़ा जहा जिदा मैं पहले गल कर रहा कि वेट लॉस हो रहा, तो हौली हौली वापस अपनी रूप रंगत दे विच आ जाएंगे तो थोड़ा जहा कंफर्टेबल हो जाएगा। फिलहाल जिहड़ा महीना पहले जो वेट से पहुँच गया 85 तो 4 किलो घट गया, हूँ इन लैके आना असी 70 के आस पास, देखते हैं कि टाइम लगता है। पहुंच गए जी जलंधर वाले की दुकान पे, साधन चल गया, चल गया इधर
अगे जाके प्रसाद अपना फेवरेट पेड़िया का अगे लाने हाँ तुम लो इतों सही गल है कुंजा जी तुम सही टाइम तो मौके मिले होंगे ना तू प्रोफेशनल सिंगर होना जय माता दी जय माता दी करियो पेड़े प्रसाद भी ले लिए थोड़ा हाँ जी हाँ जी रुकते हैं इतने जसी भाजी हूँ चलो जी जसी भाजी करके थोड़ा वेट कर रहे थे जिधर जसी कहता ही वही डोर खुला ही आज एंट्री स्लिप जी रास्ता बिल्कुल ही खाली कल असी आजाद पंछी हैं मेला जी मेले के नारियल जय माता दी लो लो सेवा करते हुए सेवा करते हुए आया बनो उधर तो दर्शन करके जी असी आ गए हुण जा रहे हैं वापसी जलंधर वाल नूं एक केड़ा चोर रस्ता जी है कित्थों मुड़दा शिववाड़ी तो मुड़ के एक रस्ता आंदा ते बहुत सोहना रस्ता नवा बनिया बनिया तो काफ़ी देर तो है असी कदी इधरों आए नहीं इस वारी इधरों आ रहे हैं ते बैठे बैठे जिक्र हो रहा सी पवन जी तुहानू याद होगा लास्ट जदों असी आए सी एक वीडियो दे विच असी जिक्र कीता सी जिहड़े मेलियां दे विच ओह प्लास्टिक का थोड़ा लोग मिसयूज करते हैं लंगर ला के अपना
ਜਦੋਂ ਕੰਮ ਖਤਮ ਹੁੰਦਾ ਤੇ ਪਲਾਸਟਿਕ ਦਾ ਜੋ ਵੀ ਕਚਰਾ ਹੁੰਦਾ ਉਹ ਆਪਣੀ ਜਗ੍ਹਾ ਉੱਥੇ ਡਿਸਪੋਜ਼ੇਬਲ ਪਲੇਟਾਂ ਕੱਪ ਗਲਾਸ ਉਹ ਸਾਰੇ ਉੱਥੇ ਸੁੱਟ ਜਾਂਦੇ ਨੇ ਪਰ ਉਹ ਇਸ ਵਾਰੀ ਥੋੜਾ ਜਿਹਾ ਲੱਗ ਰਿਹਾ ਵੀ ਸ਼ਾਇਦ ਜਾਂ ਸਾਡੀ ਵੀਡੀਓ ਦਾ ਅਸਰ ਹੋਇਆ ਜਾਂ ਲੋਕ ਵੀ ਵੈਸੇ ਥੋੜਾ ਜਿਹਾ ਨਾ ਇਸ ਚੀਜ਼ ਤੋਂ ਅਵੇਅਰ ਹੋ ਗਏ ਨੇ ਹਾਂਜੀ ਕਾਫੀ ਜਾਗਰੂਕਤੀ ਆਈ ਹੈ ਇਸ ਗੱਲ ਬਾਰੇ ਕਿਉਂਕਿ ਵੀਡੀਓ ਪਈ ਤੇ ਇੱਕ ਦੋ ਵੀਡੀਓ ਹੋਰ ਵੀ ਅਸੀਂ ਪਾਈਆਂ ਸੀ ਹਾਂ ਬਿਲਕੁਲ ਉਸ ਗੱਲ ਬਾਰੇ ਤੇ ਲੋਕਾਂ 'ਚ ਬਹੁਤ ਜਾਗਰੂਕਤੀ ਆਈ ਇੱਕ ਉਦਾਂ ਵੀ ਜਿਹੜਾ ਥੋੜਾ ਗਵਰਨਮੈਂਟ ਨੇ ਵੀ ਬੈਨ ਕਰ ਦਿੱਤਾ ਨਾ ਪਲਾਸਟਿਕ ਨੂੰ ਬੈਨ ਵੀ ਕਰ ਦਿੱਤਾ ਉਹ ਵੀ ਥੋੜਾ ਜਿਹਾ ਹੈਗਾ ਆਹ ਦੇਖੋ ਜਿੱਦਾਂ ਨਹੀਂ ਤੇ ਆਹ ਜਿੱਦਾਂ ਏਰੀਆ ਸੜਕਾਂ ਦੇ ਕਾਰਨਰ ਤੇ ਸਾਲ ਸਾਲ ਭਰ ਜਿਹੜਾ ਇਹ ਕਚਰਾ ਪਿਆ ਰਹਿੰਦਾ ਸੀ ਪਰ ਹੁਣ ਇੱਦਾਂ ਦੀ ਕੋਈ ਚੀਜ਼ ਦਿਖ ਨਹੀਂ ਰਹੀ ਔਰ ਲੰਗਰ ਤਾਂ ਸੇਮ ਐਜ਼ ਇਟ ਇਜ਼ ਜਿੱਦਾਂ ਪਹਿਲੇ ਲੱਗਦੇ ਉਦਾਂ ਹੀ ਲੱਗੇ ਨੇ ਉਹਦਾ ਵੱਧ ਲੱਗਿਆ ਉਹ ਤੋਂ ਵੱਧ ਹੀ ਲੱਗੇ ਹੋਣਗੇ ਪਰ ਹੈ ਸਫਾਈ ਆ ਚਲੋ ਵਧੀਆ ਗੱਲ ਹੈ ਖੁਸ਼ੀ ਇਸ ਗੱਲ ਦੀ ਆ ਵੀ ਅਸੀਂ ਇੱਕ ਛੋਟੀ ਜਿਹੀ ਕੋਸ਼ਿਸ਼ ਕੀਤੀ ਸੀ ਵੀ ਲੋਕਾਂ ਨੂੰ ਜਾਗਰੂਕ ਕਰੀਏ ਤੇ ਸ਼ਾਇਦ ਕੋਈ ਦੋ ਚਾਰ ਲੋਕ ਜਾਗਰੂਕ ਹੋਏ ਹੋਣਗੇ ਸਪੈਸ਼ਲ ਜਿਹੜਾ ਇਹਦੇ 'ਚ ਯੋਗਦਾਨ ਪਵਨ ਜੀ ਦਾ ਕਿਉਂਕਿ ਇਹਨਾਂ ਨੇ ਕਾਫੀ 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 ਦੇਰ ਤੋਂ ਇਹ ਗੱਲ ਸਾਡੇ ਨਾਲ ਵੀ ਕਰਦੇ ਆਏ ਨੇ ਇਹ ਗੱਲਾਂ ਹੁੰਦੀਆਂ ਰਹਿੰਦੀਆਂ ਨੇ ਤੇ ਜਦੋਂ ਲੰਗਰ ਖਤਮ ਹੁੰਦੇ ਨੇ ਤੇ ਉਹ ਬੜੀ ਬੁਰੀ ਹਾਲਤ ਜਿਹੜੀ ਹਿਮਾਚਲ ਦੀ ਕਰਕੇ ਸਾਡੇ ਲੋਕ ਜਾਂਦੇ ਨੇ ਪਰ ਠੀਕ ਹੈ ਇਸ ਵਾਰੀ ਵਧੀਆ ਜੀ ਵਧੀਆ ਕਿਉਂ ਪਵਨ ਜੀ ਹਾਂਜੀ ਬਹੁਤ ਵਧੀਆ ਰਿਹਾ ਔਰ ਜਿਨ੍ਹਾਂ ਨੇ ਸਫਾਈ ਕੀਤੀ ਉਹਨਾਂ ਸਾਰਿਆਂ ਲੋਕਾਂ ਦਾ ਧੰਨਵਾਦ ਵੀ ਕਰਦੀ ਹੈ ਨਾ ਹਾਂਜੀ ਔਰ ਅੱਗੋਂ ਵੀ ਇਸ ਚੀਜ਼ ਨੂੰ ਕੰਟੀਨਿਊ ਰੱਖਿਓ ਜਦੋਂ ਵੀ ਤੁਸੀਂ ਲੰਗਰ ਲਾਓ ਜਾਂ ਕੁਛ ਵੀ ਹੋਏ ਤੇ ਸਫਾਈ ਦਾ ਜਿਹੜਾ ਉਹ ਖਾਸ ਧਿਆਨ ਰੱਖੋ ਹੁਸ਼ਿਆਰਪੁਰ ਰਹਿ ਗਿਆ ਜੀ 19 ਕਿਲੋਮੀਟਰ ਇਹ ਹੈ ਜੀ ਚੁਰਸਤਾ ਉਹ ਦੋ ਰਸਤਾ ਜੀ ਉਹ ਜਦੋਂ ਅਸੀਂ ਜਲੰਧਰ ਹੁਸ਼ਿਆਰਪੁਰ ਵੱਲੋਂ ਆ ਰਹੇ ਹਾਂ ਅਤੇ ਜਿੱਥੇ ਪਰਚੀ ਲੱਗਦੀ ਹੈ ਟੋਲ ਹੈ ਉਹਦੇ ਨਾਲ ਹੀ ਬਿਲਕੁਲ ਇੱਧਰ ਲੈਫਟ ਟਰਨ ਕਰਦਾ ਇਹ ਮੇਨ ਰਸਤਾ ਜਿੱਥੋਂ ਅਸੀਂ ਪਹਿਲੇ ਜਾਂਦੇ ਰਹੇ ਆ ਗਈ ਸਾਡੀ ਟੋਲ ਦੀ ਪਰਚੀ ਜਿਹੜੀ ਅਸੀਂ ਪਹਿਲਾਂ ਦੇ ਚੁੱਕੇ ਹਾਂ ਕਾਲੀਆਂ ਗੋਲੀਆਂ ਉਹ ਐਂਟਰੀ ਦੀ ਜਿੱਥੋਂ ਅਸੀਂ ਕਾਲੀਆਂ ਗੋਲੀਆਂ ਲਈਆਂ ਸੀ ਖਾਧੀਆਂ ਕਿਸੇ ਨੇ ਨਹੀਂ ਰੇਤਾਂ ਕੱਢ ਕੱਢ ਲੋਕਾਂ ਨੇ ਵੇਚਦੀ ਲੱਗਦਾ ਸੜਕਾਂ ਵੀ ਫੁੱਟ ਲੀਆਂ ਬਹੁਤ ਗਹਿਰਾ ਯਾਰ ਖੱਡਾ ਸੀ ਦੇਖੋ ਬਲੈਰੋ ਗੱਡੀ ਆਈ ਤੇ ਫਿਰ ਵੀ ਬਲੈਰੋ ਵੀ ਡਰ ਲੱਗਦਾ ਕਿਤੇ ਫਾਸੀ ਨਾ ਜਾਈਏ ਨਿਕਲ ਗਿਆ ਨਿਕਲ ਕੁੰਜਾ ਝੂਟੇ ਮਿਲ ਰਹੇ ਕੁੰਜਾ ਜੀ ਥੋੜੇ ਥੱਕੇ ਥੱਕੇ ਲੱਗ ਰਹੇ ਨੇ ਲੱਗਦਾ ਕੁੰਜਾ ਕਿਉਂ ਯਾਰ ਬੜੇ ਮਾੜੇ ਸਨ ਕੀ ਹੋ ਗਿਆ ਤੈਨੂੰ ਚਾਰ ਸੜਕ ਬੜੀ ਮਾੜੀ ਹੈ ਸੜਕ ਮਾੜੀ ਓਏ ਹੋਏ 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 ਚਾਰ ਬੰਦੇ ਸੀ ਮੈਂ ਕੱਲਾ ਹੀ ਸੀ ਜਿਹੜਾ ਤਰਸ ਨਹੀਂ ਆਇਆ ਉਹਨਾਂ ਨੂੰ ਵਿਚਾਰੇ ਦਾ ਕੀ ਹਾਲ ਕੀਤਾ ਹੋਵੇਗਾ ਉਹਨਾਂ ਨੇ ਇੱਜ਼ਤ ਪੂਰੀ ਕਰਦੇ ਆ ਗੱਲ ਵੱਖਰੀ ਵੀ ਪਹਿਲੇ ਬੇਇੱਜ਼ਤੀ ਕਰਦੇ ਗੁਜ਼ਾਰ ਦੀ ਤੇਰੇ ਰੱਖ ਲੈਣ ਚਲੋ ਜੀ ਚਲੋ ਬਸ ਲੈ ਗਿਆ ਥੋੜਾ ਜਿਹਾ ਰਸਤਾ ਹੁਣ ਪਹੁੰਚ ਜਾਣਾ ਸੀ ਘਰ ਤੇ ਦੋਸਤੋ ਫਾਈਨਲੀ ਸਾਰੇ ਦਿਨ ਦੇ ਸਫ਼ਰ ਤੋਂ ਬਾਅਦ ਮੈਂ 7 ਵਜੇ ਦੇ ਕਰੀਬ ਜਿਹੜਾ ਉਹ ਘਰ ਪਹੁੰਚ ਗਿਆ ਸੀ ਉਸ ਤੋਂ ਬਾਅਦ ਥੋੜ੍ਹੀ ਦੇਰ ਜਿੰਮ ਗਿਆ ਫਿਰ ਅੱਜ ਮੈਚ ਵੀ ਸੀ ਇੰਡੀਆ ਪਾਕਿਸਤਾਨ ਦਾ ਥੋੜ੍ਹੀ ਦੇਰ ਮੈਚ ਦੇਖਿਆ ਤਾਂ ਹੁਣ ਫਰੈਸ਼ ਹੋ ਕੇ ਸੋਚਿਆ ਵੀ ਹੁਣ ਇਸ ਵਲੋਗ ਦਾ ਜਿਹੜਾ ਉਹ ਐਂਡ ਕੀਤਾ ਜਾਏ ਤੋ ਦੋਸਤੋ ਉਮੀਦ ਕਰਦਾ ਵਲੋਗ ਪਸੰਦ ਆਇਆ ਹੋਵੇਗਾ ਅਤੇ ਜਿੱਦਾਂ ਰੈਗੂਲਰ ਅਸੀਂ ਪਹਿਲੇ ਤੁਸੀਂ ਪਿਆਰ ਦਿੱਤਾ ਉਮੀਦ ਕਰਦਾ ਕਿ ਤੁਸੀਂ ਉੱਦਾਂ ਹੀ ਇਸ ਵਲੋਗ ਨੂੰ ਵੀ ਅਤੇ ਆਉਣ ਵਾਲੇ ਵੀਡੀਓਜ਼ ਨੂੰ ਵੀ ਇੰਨਾ ਪਿਆਰ ਦਿਓਗੇ ਤੋ ਸਰਪ੍ਰਾਈਜ਼ ਐਕਟ
ਤੁਹਾਡੀ ਜਾਣਕਾਰੀ ਲਈ ਦੱਸਦੇ ਹਾਂ ਕਿ ਜਲਦੀ ਦੋ ਚਾਰ ਦਿਨਾਂ ਦੇ ਵਿੱਚ ਇੱਕ ਹੋਰ ਟੂਰ ਅਸੀਂ ਪਲੈਨ ਕਰ ਰਹੇ ਹਾਂ, ਮੇ ਬੀ ਇੰਟਰਨੈਸ਼ਨਲ ਟੂਰ ਹੋਏਗਾ ਇਸੇ ਮੰਥ ਦੇ ਲਾਸਟ ਦੇ ਵਿੱਚ। ਤੋ ਜਲਦੀ ਉਹ ਸਾਰੀਆਂ ਚੀਜ਼ਾਂ ਡਿਸਕਲੋਜ਼ ਕਰਾਂਗੇ, ਥੋੜ੍ਹਾ ਜਿਹਾ ਪੇਪਰ ਵਰਕ ਬਾਕੀ ਹੈ। ਤੋ ਅੱਜ ਦਾ ਵਲੋਗ ਜਿਹੜਾ ਉਹ ਇੱਥੇ ਹੀ ਖਤਮ ਕਰਦੇ ਹਾਂ, ਉਮੀਦ ਕਰਦੇ ਹਾਂ ਤੁਹਾਨੂੰ ਪਸੰਦ ਆਇਆ ਹੋਏਗਾ। ਤੋ ਮਿਲਦੇ ਹਾਂ ਜਲਦੀ ਅਗਲੇ ਵਲੋਗ ਦੇ ਵਿੱਚ ਦੋਸਤੋ, ਗੁੱਡ ਨਾਈਟ, ਬਾਏ।